ਉਹ ਗੱਲਾਂ ਦੱਸਣ ਜਾ ਰਿਹਾ, ਸ਼ਾਇਦ ਸਾਰੇ ਆਪਰੇਟਰ ਬਾਈਆਂ ਨਾਲ ਬੀਤੀਆਂ ਹੋਣ। ਸੁਣ ਕੇ ਜਰਾ। ਕਹਿੰਦਾ ਬਚਪਨ ਤੋਂ ਸੀ ਸ਼ੌਂਕ, ਹਰ ਅੜਿਆ ਹੋਇਆ ਕੰਮ ਕੱਢਿਆ, ਮਾਂ ਬਾਪ ਨੇ ਸਾਥ ਸਾਡਾ ਅੱਜ ਤਾਈਂ ਨਾ ਛੱਡਿਆ। ਘਰ 'ਚ ਸੀ ਗਰੀਬੀ ਤਾਂ ਹੀ ਸਕੂਲੋਂ 10ਵੀਂ 'ਚੋਂ ਹੀ ਗਿਆ ਸੀ ਕੱਢਿਆ। 2 ਸਾਲ ਕੀਤੀ ਹੈਲਪਰੀ, ਉਸਤਾਦ ਨੇ ਥਾਪੀ ਦੇ ਕੇ ਸੀਟ ਤੇ ਬਿਠਾ ਛੱਡਿਆ। ਦੇਸੀ ਘਿਓ ਦੇ ਵਰਗੀ ਆ ਮਾਰ ਹੁੰਦੀ ਚੰਗੇ ਉਸਤਾਦ ਚੰਡੇ ਦੀ।